ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਸਟੇਟ ਟੀਚਰ ਐਲੀਜੀਬਿਲਟੀ ਟੈਸਟ ਦੇ ਜਿਹੜੇ ਐਡਮਿਟ ਕਾਰਡ ਅਵੇਲੇਬਲ ਹੋਏ ਨੇ ਉਹ ਕਿਵੇਂ ਡਾਊਨਲੋਡ ਕਰਨੇ ਨੇ। ਤੁਹਾਨੂੰ ਪਤਾ ਹੀ ਹੈ ਕਿ 16 ਤਰੀਕ ਤੋਂ ਇਹ ਐਡਮਿਟ ਕਾਰਡ ਜਿਹੜੇ ਆਨਲਾਈਨ ਕਰ ਦਿੱਤੇ ਗਏ ਨੇ। ਇਹਨਾਂ ਨੂੰ ਡਾਊਨਲੋਡ ਕਰਨ ਲਈ ਅਸੀਂ ਕਰਨਾ ਕੀ ਹੈ, ਆਪਾਂ ਵੈਬਸਾਈਟ ਓਪਨ ਕਰਨੀ ਹੈ PSTET.net। ਸਾਨੂੰ ਪੰਜਾਬ ਦੀ ਜਿਹੜੀ PSEB ਦੀ ਵੈਬਸਾਈਟ ਹੈ ਉਹ ਓਪਨ ਕਰਨ ਦੀ ਲੋੜ ਨਹੀਂ, ਅਸੀਂ ਡਾਇਰੈਕਟਲੀ PSTET.net ਜਿਹੜੀ ਵੈਬਸਾਈਟ ਹੈ ਉਹ ਓਪਨ ਕਰਾਂਗੇ। ਓਪਨ ਕਰਨ ਦੇ ਬਾਅਦ ਸਾਡੇ ਕੋਲ ਜਿੱਦਾਂ ਤੁਸੀਂ ਮੇਰੀ ਸਕਰੀਨ 'ਤੇ ਦੇਖ ਰਹੇ ਹੋ ਇਸ ਤਰ੍ਹਾਂ ਦਾ ਪੇਜ ਓਪਨ ਹੋਏਗਾ। ਇਸ ਸਕਰੀਨ ਦੇ ਉੱਤੇ ਲੈਫਟ ਹੈਂਡ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਲੋਗਿਨ ਦਾ ਜਿਹੜਾ ਬਟਨ ਸੀ ਉਹ ਕਲਿੱਕ ਕਰਨਾ ਹੈ। ਕਲਿੱਕ ਕਰਨ ਦੇ ਬਾਅਦ ਸਾਡੇ ਕੋਲ ਇਸ ਤਰ੍ਹਾਂ ਦਾ ਪੇਜ ਜਿਹੜਾ ਹੈ ਓਪਨ ਹੋਏਗਾ। ਇਹ ਪੇਜ ਓਪਨ ਹੋਣ 'ਤੇ ਸਾਡੇ ਕੋਲ ਦੋ ਚੀਜ਼ਾਂ ਮੰਗੇਗਾ, ਯੂਜ਼ਰ ਨੇਮ ਪਾਸਵਰਡ ਅਤੇ ਇੱਕ ਕੈਪਚਾ ਕੋਡ। ਯੂਜ਼ਰ ਨੇਮ ਪਾਸਵਰਡ ਜਿਹੜਾ ਸਾਨੂੰ ਈਮੇਲ ਰਾਹੀਂ ਰਿਸੀਵ ਹੋਇਆ ਸੀਗਾ ਉਹ ਅਸੀਂ ਭਰ ਲੈਣਾ ਹੈਗਾ। ਇੱਥੇ ਯੂਜ਼ਰ ਨੇਮ ਪਾਸਵਰਡ ਤੁਹਾਡੀ ਰਜਿਸਟਰਡ ਈਮੇਲ ID 'ਤੇ ਆਇਆ ਹੋਏਗਾ ਜਦੋਂ ਤੁਸੀਂ ਰਜਿਸਟਰ ਕੀਤਾ ਸੀ ਉਸ ਟਾਈਮ। ਇਨ ਕੇਸ ਅਗਰ ਤੁਹਾਨੂੰ ਪਾਸਵਰਡ ਭੁੱਲ ਚੁੱਕਾ ਹੈ, ਤੁਸੀਂ ਥੱਲੇ ਇੱਥੇ ਫੋਰਗੈਟ ਪਾਸਵਰਡ ਦਾ ਜਿਹੜਾ ਲਿੰਕ ਦਿੱਤਾ ਹੈ ਉਹਦੇ 'ਤੇ ਕਲਿੱਕ ਕਰਕੇ ਜਿਹੜਾ ਆਪਣਾ ਪਾਸਵਰਡ ਮੰਗਵਾ ਸਕਦੇ ਹੋ। ਯੂਜ਼ਰ ਨੇਮ ਪਾਸਵਰਡ ਭਰਨ ਦੇ ਬਾਅਦ ਨੀਚੇ ਕੈਪਚਾ ਕੋਡ ਭਰਨਾ ਹੈ। ਇਹ ਐਗਜੈਕਟਲੀ ਉਹੀ ਭਰਨਾ ਹੈ ਜੋ ਇੱਥੇ ਇਮੇਜ ਦੇ ਵਿੱਚ ਦਿੱਤਾ ਹੋਏਗਾ। ਲਾਲ ਰੰਗ ਦਾ ਜਿਹੜਾ ਕੈਪਚਾ ਕੋਡ ਹੈ ਇਹ ਤੁਸੀਂ ਭਰਨਾ ਹੈ। ਭਰਨ ਦੇ ਬਾਅਦ ਤੁਹਾਡੇ ਕੋਲ ਵੈਬਸਾਈਟ ਓਪਨ ਹੋਏਗੀ। ਵੈਬਸਾਈਟ ਹੋ ਸਕਦਾ ਹੈ ਥੋੜ੍ਹਾ ਡਿਲੇ ਤੁਹਾਡੀ ਓਪਨ ਹੋਏ ਕਿਉਂਕਿ ਇਸ ਟਾਈਮ ਜਿਹੜੀ ਹੈ ਸਰਵਰ ਕਾਫੀ ਬਿਜ਼ੀ ਜਾ ਰਿਹਾ ਹੈਗਾ। ਕਈ ਵਾਰੀ ਕੀ ਹੁੰਦਾ ਕਾਫੀ ਐਰਰ ਆਉਂਦੇ ਆ, ਕਾਫੀ ਟਰਾਈ ਕਰਨ ਦੇ ਬਾਅਦ ਜਿਹੜੀ ਵੈਬਸਾਈਟ ਓਪਨ ਹੁੰਦੀ ਹੈ ਅਤੇ ਸਾਡਾ ਲੌਗਇਨ ਹੁੰਦਾ ਹੈਗਾ। ਸੋ ਉਹ ਤੁਸੀਂ ਦੇਖ ਸਕਦੇ ਜਿੱਦਾਂ ਮੇਰੀ ਸਕਰੀਨ 'ਤੇ ਵੀ ਥੋੜ੍ਹਾ ਜਿਹਾ ਡਿਲੇ ਹੋ ਰਿਹਾ ਹੈਗਾ ਕਿਉਂਕਿ ਵੈਬਸਾਈਟ ਕਾਫੀ ਸਲੋ ਚੱਲ ਰਹੀ ਹੈਗੀ ਇਸ ਟਾਈਮ। ਜਿੱਦਾਂ ਹੀ ਵੈਬਸਾਈਟ ਓਪਨ ਹੋਏਗੀ ਸਾਡੇ ਕੋਲ ਸਭ ਤੋਂ ਪਹਿਲਾਂ ਹੀ ਆਏਗਾ ਸਾਡੇ ਕੋਲ ਡਿਟੇਲ ਦਾ ਫੋਰਮ, ਸਾਡੀ ਜਾਣਕਾਰੀ ਜਿੱਥੇ ਉੱਤੇ ਡਿਸਪਲੇ ਕੀਤਾ ਹੋਏਗਾ ਕਿ ਸਾਡੇ ਕਿਹੜਾ ਕਿਹੜਾ ਕੰਸੈਪਟ ਜਿਹੜਾ ਮੋਡਿਊਲ ਹੈ ਉਹ ਕੰਪਲੀਟ ਹੋਇਆ ਹੈਗਾ ਹੈ। ਹੁਣ ਜਿੱਦਾਂ ਤੁਸੀਂ ਮੇਰੀ ਸਕਰੀਨ 'ਤੇ ਦੇਖ ਸਕਦੇ ਹੋ ਮੇਰੇ ਕੋਲ ਵੈਬਸਾਈਟ ਓਪਨ ਹੋ ਚੁੱਕੀ ਹੈ, ਮੇਰਾ ਪੇਜ ਓਪਨ ਹੋ ਚੁੱਕਾ ਹੈ, ਮੇਰਾ ਲੌਗਇਨ ਹੋ ਗਿਆ ਹੈ। ਲੌਗਇਨ ਹੋਣ ਦੇ ਬਾਅਦ ਮੈਂ ਦੇਖ ਸਕਦਾ ਹਾਂ ਕਿ ਮੇਰੇ 'ਤੇ ਜਨਰਲ ਪ੍ਰੋਫਾਈਲ ਕੰਪਲੀਟ ਹੈ, ਫੋਟੋ ਦਾ ਸਿਗਨੇਚਰ ਕੰਪਲੀਟ ਹੈ, ਪੇਮੈਂਟ ਸਟੇਟਸ ਵੀ ਕੰਪਲੀਟ ਹੈ, ਪੇਪਰ ਐਂਡ ਅਕੈਡਮਿਕ ਕੁਆਲੀਫਿਕੇਸ਼ਨ ਦੀ ਜਿਹੜੀ ਮੋਡਿਊਲ ਹੈ ਉਹ ਵੀ ਕੰਪਲੀਟ ਹੈ। ਸੋ ਹੁਣ ਇੱਥੇ ਕਰਨਾ ਕੀ ਹੈ, ਅਸੀਂ ਲੈਫਟ ਹੈਂਡ ਸਾਈਡ ਦੇ ਉੱਤੇ ਦਿੱਤਾ ਗਿਆ ਡਾਊਨਲੋਡ ਦਾ ਲਿੰਕ, ਇਹ ਜਿਹੜਾ ਰੈੱਡ ਕਲਰ ਦੇ ਵਿੱਚ ਦਿੱਤਾ ਗਿਆ ਇਸ ਲਿੰਕ ਦੇ ਉੱਤੇ ਕਰਨਾ ਹੈ ਅਸੀਂ ਕਲਿੱਕ। ਕਲਿੱਕ ਕਰਦੇ ਸਾਰ ਹੀ ਸਾਡੇ ਕੋਲ ਪੇਜ ਜਿਹੜਾ ਹੈ ਓਪਨ ਹੋਏਗਾ। ਇਹ ਥੋੜ੍ਹਾ ਟਾਈਮ ਲੈ ਸਕਦਾ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਵੈਬਸਾਈਟ ਥੋੜ੍ਹੀ ਸਲੋ ਚੱਲ ਰਹੀ ਹੈ। ਸੋ ਇਹ ਹੋ ਸਕਦਾ ਹੈ ਕਿ ਤੁਹਾਡਾ ਥੋੜ੍ਹਾ ਪੇਜ ਜਿਹੜਾ ਹੈ ਡਿਲੇ ਕਰਕੇ ਓਪਨ ਹੋਏ, ਬਟ ਇਹ ਜਿੱਦਾਂ ਹੀ ਪੇਜ ਓਪਨ ਹੋਏਗਾ ਉਹ ਹੋਏਗਾ ਸਾਡਾ ਐਡਮਿਟ ਕਾਰਡ। ਤੁਸੀਂ ਮੇਰੀ ਸਕਰੀਨ 'ਤੇ ਦੇਖ ਸਕਦੇ ਹੋ ਕਿ ਮੇਰਾ ਐਡਮਿਟ ਕਾਰਡ ਜਿਹੜਾ ਹੈ ਓਪਨ ਹੋ ਚੁੱਕਾ ਹੈਗਾ ਹੈ। ਇਹ ਐਡਮਿਟ ਕਾਰਡ ਜਿਹੜਾ ਹੈਗਾ ਮੇਰਾ PSTET ਦਾ ਰੋਲ ਨੰਬਰ ਹੈ, ਇਹਦੇ ਉੱਤੇ ਜਿਹੜਾ ਹੈ ਉੱਪਰ ਜਾਣਕਾਰੀ ਮੇਰੀ ਬੇਸਿਕ ਜਾਣਕਾਰੀ ਦਿੱਤੀ ਗਈ ਹੈ। ਨੀਚੇ ਜਿਹੜਾ ਹੈਗਾ ਮੈਨੂੰ ਜਿਹੜਾ ਇੰਸਟੀਟਿਊਟ ਹੈ ਜਿੱਥੇ ਮੇਰਾ ਐਗਜ਼ਾਮ ਹੋਣਾ ਉਹਦਾ ਟਾਈਮ ਵਗੈਰਾ ਦਿੱਤਾ ਗਿਆ ਹੈ। ਇਹ ਸਾਰੀ ਜਿਹੜਾ ਸੈਂਟਰ ਹੈ ਉਸਦੀ ਜਾਣਕਾਰੀ ਇੱਥੇ ਅਵੇਲੇਬਲ ਹੈਗੀ ਹੈ ਔਰ ਡੇਟ ਦਿੱਤੀ ਗਈ ਹੈ ਔਰ ਟਾਈਮ ਦਿੱਤਾ ਗਿਆ ਜਿਸ ਦਿਨ ਇਹ ਐਗਜ਼ਾਮ ਹੋਣਾ ਹੈਗਾ ਹੈ। ਜੋ ਆਫਿਸ ਕਾਪੀ ਇੱਥੇ ਦਿੱਤੀ ਗਈ ਹੋਏਗੀ ਉਹਦੇ ਉੱਤੇ ਆਪਾਂ ਇੱਥੇ ਰਾਈਟ ਹੈਂਡ ਸਾਈਡ 'ਤੇ ਆਪਣੀ ਰੀਸੈਂਟ ਫੋਟੋਗ੍ਰਾਫ ਜਿਹੜੀ ਹੈ ਉਹ ਪੇਸਟ ਕਰਨੀ ਹੈਗੀ ਹੈ। ਸੋਰੀ, ਰੀਸੈਂਟ ਆਪਣੀ ਫੋਟੋਗ੍ਰਾਫ ਇੱਥੇ ਪੇਸਟ ਕਰਨੀ ਹੈ। ਇਸ ਦੇ ਨਾਲ ਹੀ ਆਪਾਂ ਗਾਈਡਲਾਈਨਸ ਜਿਹੜੀਆਂ ਦਿੱਤੀਆਂ ਨੇ ਉਹਨਾਂ ਨੂੰ ਧਿਆਨ ਰੱਖਣਾ ਹੈਗਾ ਕਿ ਕਿਸੇ ਵੀ ਤਰੀਕੇ ਦਾ ਪੈਨ, ਪੈਨਸਿਲ, ਕੈਲਕੂਲੇਟਰ, ਵਾਚਿਸ ਵਗੈਰਾ ਅਲਾਊਡ ਨਹੀਂ ਹੈ ਹਾਲ ਦੇ ਵਿੱਚ। ਪੈਨ ਵਗੈਰਾ ਜਿਹੜਾ ਹੈਗਾ ਹਾਲ ਦੇ ਵਿੱਚ ਹੀ ਪ੍ਰੋਵਾਈਡ ਕਰਵਾਇਆ ਜਾਏਗਾ ਐਗਜ਼ਾਮ ਵਾਸਤੇ। ਅਤੇ ਐਗਜ਼ਾਮ ਦੇ ਸਟਾਰਟ ਹੋਣ ਦੇ ਅੱਧੇ ਘੰਟੇ ਬਾਅਦ ਜਿਹੜੀ ਐਗਜ਼ਾਮ ਹਾਲ ਦੀ ਐਂਟਰੀ ਜਿਹੜੀ ਹੈ ਉਹ ਨਹੀਂ ਹੋ ਸਕਦੀ ਹੈਗੀ। ਸੋ ਇਸ ਲਈ ਧਿਆਨ ਦੇਣਾ ਕਿ ਆਪਾਂ ਘੰਟੇ ਪਹਿਲਾਂ ਹੀ ਉੱਥੇ ਪਹੁੰਚੇ ਐਗਜ਼ਾਮ ਸੈਂਟਰ ਦੇ ਵਿੱਚ ਤਾਂ ਜੋ ਆਪਣੀ ਐਂਟਰੀ ਬਿਨਾਂ ਕਿਸੇ ਪ੍ਰੋਬਲਮ ਦੀ ਹੋ ਜਾਏ ਔਰ ਐਗਜ਼ਾਮ ਦੇ ਵਿੱਚ ਆਪਾਂ ਜਿਹੜਾ ਆਰਾਮ ਨਾਲ ਜਿਹੜਾ ਐਂਟਰ ਕਰ ਸਕੀਏ ਐਗਜ਼ਾਮ ਹਾਲ ਦੇ ਵਿੱਚ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਸੀਗੀ ਜਿਹੜੀ ਹੈ PSTET ਦੇ ਰੋਲ ਨੰਬਰ ਡਾਊਨਲੋਡ ਵੀ ਦਾ। ਤੁਹਾਨੂੰ ਇਹ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਸਾਡੇ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜਾ ਵੀਡੀਓ ਦੇ ਨੀਚੇ ਲਾਲ ਰੰਗ ਦਾ ਬਟਨ ਦਿੱਤਾ ਗਿਆ ਉਹਦੇ 'ਤੇ ਕਲਿੱਕ ਕਰਨਾ ਅਤੇ ਬੈਲ ਦੇ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ ਦੋਸਤੋ। ਇਸ ਦੇ ਨਾਲ ਤੁਹਾਨੂੰ ਜਿਹੜੀਆਂ ਸਾਡੀਆਂ ਲੇਟੈਸਟ ਵੀਡੀਓ ਨੇ ਉਹ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਣਗੀਆਂ। ਧੰਨਵਾਦ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ।